गुरुर् ब्रह्मा गुरुर्विष्णु गुरुर्देवो महेश्वर गुरुर् साक्षात् परम ब्रह्म तस्मै श्री गुरवे नमः अखंड मंडलाकारं व्याप्तेन चराचरं यदवक्षं तद्गुरुकं धीमहि प्रचोदयात् तन्नो आशु मर्जिल भाफी चक्र नाला मम पुष्पं तुभ्यं नित्य सर्वाधिका सर्वोत्तमा देवी परिपूर्णं तास्तु मे धीमहि प्रचोदयात् तन्नो आशु नमो नमः प्रसन्न वदने नमः अध्याये सर्वाधिका सर्वभु सर्वे सोमे लोक लज्जा निवारणे भयनितं परिपूर्णं तदास्तु मे ओम हरे ओम सहना न रुद्रा सहना न पीते मम पुष्पं स्वीकाराभ्यो नमो नमः ओम हरे ओम स्वस्ते न इंद्रो व्रदा सर्वा स्वस्ते न पूखा विश्ववेदा स्वस्ते न साख्यार्यो अरिष्टनेमि ओम पै पृथ्वीयां पयो दंतरिख पय स्वतिद्वधातु पयोधा सत्तु मह्यम रविष्टयो कृत्वा मानसर्ष पीतांबरे यशस्वी वैतुभ्यं पुष्पं नित्य सर्वाधिका सर्वभु सोमे हितमया देवी परिपूर्णं तस्तु मे धीमहि प्रचोदयात् तन्नो आशुभ नमो नमः वक्रतुंड महाकाय सूर्यकोटि समप्रभं निर्विघ्नं परमो देवी सहस्र भूता नमस्तुभ्यं श्री गणपति महाराज की सद कीर्ति का ज्ञान ध्यान करना सभी ने जी शंकर भगवान जी महाराज जी का के भोले भंडारी महाराज आज तोडे पुत्र दा जो विश्व का हमारा जगन है स्वीकार करो रिष्टि पुष्टि प्रबलता दो सर्व सम्मति का ज्ञान दो आवाहन ना जानामि सजन मंत्र हिरम तो बोल नित्य कर्पूर गौरम करुणावतारम संसार सारम भुजगेन्द्रहारम सदावसंतम हृदयारविंदे भवं भवानी सहितं नमामि विघ्नेश्वराः पादपंकजाय नमो नमः ओम वाचारिषि केश वीरभद्र सर्वे पिबे स्नातो अपि श्री हरि विष्णु हरि तुभ्यं नित्य सर्वाधिकार सर्वभूतमया देवी परिपूर्णं तदास्तु मे ओम हरि ओम स्वस्ति न इंद्रो व्रता सर्वाः स्वस्ति न पूखा विश्ववेदा स्वस्ति न साख्यार्यो परिष्ट नेमी ओम पै पृथ्वीयां पयोदन तरिक पैदा संत मय्य वरिष्ठ कृत्वा मानस स पीतांबरी श्री कावरात महाराज जगत प्रतिपाला ओ नंदी के अवसार बहुत मत वाला दरगे दरगा दरग पास पार्वती गजा नंद नंदी बजरंगी विजया भोग लगावे और पुष्पन का श्रृंगार मेरे मन भावे गढ़ लंक चढ़े तीर सेतु बंधु पै रामेश्वर में काशी विश्वनाथ का गुण सोगावे शिव समान दाता नहीं विपन विडान हर लज्जा मेरी राखी और नंदी के अवसार ओम आदि शंकरा जगा शंकरा नित्याय पुंजाय माहेश्वरा जगत धात्रा जगत पित्रा सर्व सोमित्मय देवी परिपूर्णम तदस्त में धीमहि प्रचोदयात् बोलो शंकर भगवान तिरुपति कीर्ति मत जल का स्नान कराओ शंकर भगवान जी का ध्यान करके शुद्ध उत्तम स्नान गंगा जमुना सरस्वती त्रिलोक धारी आनंदी वस्त्रम वस्त्रम समर्पयामि स्वीकाराभ्यो नमो नमः ओम हरे ओम नाना सुगंधानि पुष्पानि पत्राणि सजीवृन्द्राभो वा भैरूपेण धीमहि प्रचोदयात् ऋतु फलम समर्पयामि सेव फलम नित्य नमस्तुभ्यं नमो नमः बोले शंकर भगवान की जय बोले भंडारी महाराज अपने बच्चों का बिगड़ा खास सुख शांति स्मृति दृष्टि पुष्टि प्रबलता सद्बुद्धि सद्भावना सदकीर्ति का ज्ञान वैभव ब्रह्मचर्य शक्ति सर्व सौमित्रिया देवी नवग्रह महाराज जी का ध्यान करना है कि हे नवग्रह महाराज आप चल और अचल संपत्ति के मालिक हो रक्षा पाल हो न्याय के देवता हो सो जो भी जिस प्रकार का कृत्य कर्म करता है उसे उस प्रकार का फल मिलता है सो हे नवग्रह महाराज समस्त व्याधियों को दूर करके हमें क्षमा दान दे सद कीर्ति दे वैभव दे परिवार में जो भी प्रकार को गलती बने क्षमा दान दे सद की स्वीकार कीजिए ओम हरे ओम
نيلانجنم سماباسم كرافيبوترم يماغرجم شايما تنجم بوتم تمنامي سنترم سنو دي بيرستو اقيتر طارس سوكي تمري يسسي هاتو بمفش فمنتا سرغادكا سربو سو ميت ميا دي بيرتو نمتاسمي دي ماهي فرشو دي اطنو هاشو نمونما برسن بدني نمهاد اوم برام فريم برو شمشنترا اوم كم كيت بيس اقرسنين كتبي بنمستدام نمو نمو هم هري هم برام برم برم بداي هم برم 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 مم ستري هم كليم برسطي درام دريدرو ستري مم بشفم تبم نتيا سرغادكا سربو هم اتنادي بشندر مسي نتيا نمستدام شري نبغى مراكا دام سويكا كي نبغى مهرجيكي प्रसन्न वदने महादेव सर्वाधिकार सर्वभूतमय देवी परिपूर्ण तदास्तु मेहि हे नवग्रह मारे आपका ध्यान पूजन रचना वंजन का छिट्टा लगाओ मर्जा मुखी अक्रम समर्पयामि स्वीकार अभ नमस्तु नमो नमः नयन 110 में नवग्रह मारे ओम हरि ओम विष्णु विष्णु रराट महे स्वीत बारा करपी सजी प्रंद्राभु नवग्रह की भेंट आपके चरणों में हे नवग्रह महाराज मम पुष्पम तुद्धम नित्य सर्वाधिका सर्व सोमे लोक लज्जा निवारणे भय रतम परिपूर्ण प्रस्तु में धी रही प्रजा तन्नो वाशु नमो नमः ओम मम विष्णु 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 रराट महे प्राण परसोत्तम जंबूर दिए खंडे मम पुष्पम पत्नी का हाथ लगाओ नामसो तुद्धम पुष्पम नित्य सर्वाधिका सर्व सोमे लोक लज्जा निवारणे वैरतम क्षेत्री विक्रमादित्य वर्ष है 2081 धाय हाथ रखो इधर पकड़ संकल्प बोलना पकड़ के रखो मम पुष्पम तुद्धम नित्य सर्वाधिका सर्व यत्नदि परिपूर्ण प्रस्तु में दक्षिणा है वो संकल्प ना जो आप दिंदे तो आप अनुदा पूर्ण फल मिलता है सो इस करके दक्षिणा संकल्प ना जी के दे जल्दी ओम मम पुष्पम तुद्धम नित्य सर्वाधिका सर्व सोमेतम्या देवी परिपूर्णं तदस्तमे धीमहि प्रचोदयात् तन्नो अशुभ नमो नमः प्रसन्न वदनेन महादेय सर्वाधिका सर्व सोमेतम्या देवी परिपूर्णं तदस्तमे पंजाब क्षेत्रे सेंट्रल टाउन करोनी नामसो तुद्धम पुष्पम नित्य सर्वाधिका सर्व हितम्या देवी परिपूर्णं तदस्तमे शुभ नामस्तु जातक नाम वाले अपना शुभ नाम बोलो जी नाम सुंदर पुत्र पिताजी का नाम दादाजी का नाम पत्नी का नाम नाम सो क्षेत्री बड़े बेटे का नाम सर्वाधिका सर्व क्षेत्री अपना गोत्र बोलो जी नाम सो तुभम पुष्पम नित्य सर्वाधिका सर्व से नवग्रह महाराज का दान स्वीकार कर नवग्रह महाराज की नवग्रह महाराज का ध्यान करके नवग्रह महाराज कृपा करो सुख शांति दो दृष्टि पुष्टि प्रबलता दो लवी राधु दादू पकड़ो पकड़ो जी हम रखो जी अरदास कर लिए दोबारा फिर रख लो हाथ में रखो हाथ में हाथ में हाथ में हाथ में बस रखो बोलूंगा मैं आप रखने सब ध्यान करो बाबा जी का कि महाराज करो कृपा ध्यान करना सभी नहीं धरती माता जी का के पृथ्वी महारानी आपने रहने के लिए घर दिया नीचे हाथ टच कर लो माता जी के नीचे हाथ टच कर लो पृथ्वी माता जी का ध्यान करना के धरती महारानी आपने रहने के लिए घर दिया चलने के लिए साधन दिए कारोबार के लिए स्थान दिया उपजाऊ शक्तियां दी आपने जो भी स्थान दिया जो इस प्रकार अथा धन्यवाद है आपका आपने अपने जो जगन के लिए स्थान दिया सो आपका अति धन्यवाद सुख शांति समृद्धि दृष्टि इसी प्रकार बच्चों को जो इस प्रकार इस धरती भूमि का सुख मिले जैसी आपने दीर्घ की सुखी जिस प्रकार की महाराज ओम हरि ओम पै पृथ्वी अहम पायो दंता रेखा पयस्वती We'll be right back.
तारा गुफा दे वासीदा और सच्चे दरबार की जय आओ आज का दिन बड़ा ही खुशनसीब दिन है हम सब के लिए हम सबको बाबा जी के चरणों में बैठने का हुक्म हुआ है और बहुत बहुत शुक्रगुजार सारे ही नैयर परिवार का श्रीमती शारदा नैयर जी सुदेश नैयर जी एवं सारा ही नैयर परिवार जो कि बाबा जी के चरणों में हाजिर है और बड़े ही प्यार से बाबा जी को बुलाया है क्योंकि चाहता तो हर कोई है कि मेरे घर में बाबा जी आए पर कहते हैं हर किसी घर में बाबा जी नहीं जाते तो ये परिवार बड़ा खुशनसीब है जो हर साल बाबा जी को किसी ना किसी बहाने से बुलाए रखते हैं तो आइए आज का कीर्तन शुरू करते हैं राम नाम के साथ क्योंकि बाबा जी और राम का नाम कनेक्शन बड़ा अलग तरीके का है क्योंकि बाबा भोलेनाथ के अवतार माना जाते हैं ये और भोलेनाथ के इष्ट कौन है राम राम खुश तो भोलेनाथ खुश भोलेनाथ खुश तो जोगीनाथ खुश और ये चले दरबार में I'm
Thank you.
आशीर्वाद बना रहे। दोनों हाथ ऊपर कर लो मेरे पे, अपनी डोर मेरे जोगी की हाथ में पकड़ा के देखो, फिर देखो क्या होता। दोनों हाथ ऊपर करो पूरे पूरे। ترجمة
ਸੋਚਿਆ ਹੋਵੇ ਤੁਹਾਨੂੰ ਬਿਨ ਮੰਗੇ ਮਿਲ ਗਿਆ ਹੋਵੇ ਵੈਸੇ ਗੁੱਸਾ ਨਾ ਕਰੀ ਮੇਰੀ ਗੱਲ ਦਾ ਜਾਂਦੇ ਸਾਰੇ ਆ ਸਾਰੇ ਮੰਗਣੇ ਜਾਂਦੇ ਸੋਚ ਕਿਦਾਂ ਹੁੰਦਾ ਜਿਹੜਾ ਕਹਿੰਦਾ ਬਾਬਾ ਮੱਜ ਮੰਗਣੀ ਆ ਜਿਹੜਾ ਤੂੰ ਦਿੱਤਾ ਤਾਂ ਮੈਂ ਸ਼ੁਕਰਾਨਾ ਕਰਨ ਆਇਆ ਸ਼ੁਕਰਾਨਾ ਕਰਮਾਂ ਨਾਲ ਹੁੰਦਾ ਸਰਕਾਰ ਸਾਡੇ ਇਨਸਾਨਾਂ ਦੇ ਵਿੱਚ ਕਮੀ ਹੈ 99 ਚੀਜ਼ਾਂ ਦੇ ਦਿਓ ਤਾਂ ਸ਼ੁਕਰਾਨਾ ਨਹੀਂ ਹੁੰਦਾ ਇੱਕ ਚੀਜ਼ ਰੱਖ ਲਿਆ ਉਹਦਾ ਰੋਣਾ ਹੁੰਦਾ ਕਿ ਬਾਬਾ ਜੀ ਨੇ ਮੈਨੂੰ ਇਹ ਨਹੀਂ ਦਿੱਤਾ ਇੰਨੇ ਸਾਲ ਹੋ ਗਏ ਆਉਂਦੇ ਕਮਲਿਆ ਜਿਹੜਾ ਤੈਨੂੰ ਦਿੱਤਾ ਨਾ ਤੇਰੇ ਆਸੇ ਪਾਸੇ ਬੈਠੇ ਨੇ ਉਹਨਾਂ ਦੇ ਸੁਪਨੇ ਨੇ ਕਿ ਸ਼ਾਇਦ ਮੈਂ ਵੀ ਨਈਅਰ ਜੀ ਵਰਗਾ ਬਣ ਜਾ ਸੱਚਾਈ ਹੈ ਜੀ ਆਓ ਪੈਰ ਵੀ ਕਰ ਸਾਡੇ ਮਾਤਾ ਬਾਬਾ ਜੀ ਨੂੰ ਕਿਹਾ ਸੀ ਉਸ ਪੈਸੇ ਦਾ ਕੀ ਕਰਨਾ ਮਹਿਲਾਂ ਵਿੱਚ ਸੋ ਕੇ ਅਸੀਂ ਛੱਡ ਕੇ ਪੋਲੇ ਪੋਲੇ ਗੱਦਿਆਂ 'ਤੇ ਜੇ ਤਿੰਨ ਤਿੰਨ ਚਾਰ ਚਾਰ ਦੀਆਂ ਨੀਂਦ ਦੀਆਂ ਗੋਲੀਆਂ ਖਾ ਕੇ ਸੋਣਾ ਪਿਆ ਫਿਰ ਸੋਣਾ ਨਾ ਸੋਣਾ ਇੱਕ ਬਰਾਬਰ ਹੈ ਕਿਆ ਕਰੋ ਬਾਬਾ ਜੀ ਅਗਰ ਕੁਛ ਦੇਣਾ ਚਾਹੁੰਦੇ ਹੋ ਨਾ ਸੁੱਖ ਦੀ ਨੀਂਦ ਦੇ ਦਿਓ ਚੈਨ ਦੀ ਰੋਟੀ ਦੇ ਦਿਓ ਰੋਟੀਆਂ ਦੋ ਹੀ ਖਾਣੀਆਂ ਨੇ ਮਾਤਾ ਜੀ ਚਾਹੇ ਸੋਨੇ ਦੀ ਥਾਲੀ 'ਚ ਰੱਖ ਲਓ ਚਾਹੇ ਚਾਂਦੀ ਦੀ ਥਾਲੀ 'ਚ ਰੱਖ ਲਓ ਚਾਹੇ ਪੱਤਲ ਦੀ ਰੱਖ ਲਓ ਬ੍ਰਿਕ ਮੈਂ ਹਮੇਸ਼ਾ ਕਹਿੰਦਾ ਜਿਹੜੀ ਉਸ ਥਾਂ 'ਤੇ ਪੱਤਲ 'ਤੇ ਰੱਖ ਕੇ ਖਾਧੀ ਹੁੰਦੀ ਹੈ ਸੋਨੇ ਦੀ ਥਾਲੀ ਨਾਲੋਂ ਜ਼ਿਆਦਾ ਆਨੰਦ ਹੁੰਦੀ ਆ ਚੈਨ ਦੀ ਰੋਟੀ ਕਰਮਾਂ ਨਾਲ ਮਿਲਦੀ ਹੈ ਤਾਂ ਫਿਰ ਅੱਜ ਬਾਬਾ ਜੀ ਤੋਂ ਮੰਗਣਾ ਕੀ ਮੰਗਣਾ ਮੇਰੇ ਕਹਿ ਤੋਂ ਕਹਿ ਕੇ ਦੇਖਿਓ ਹਫ਼ਤੇ 'ਚ ਦਿਨ ਕਿੰਨੇ ਹੁੰਦੇ ਨੇ ਸੱਤ ਵਾਰ ਹੁੰਦੇ ਨੇ ਸੱਤ ਹੁੰਦੇ ਨੇ ਨਾ ਜੀ ਇੱਕ ਅੱਠਵਾਂ ਵੀ ਵਾਰ ਹੁੰਦਾ ਹੈ ਅੱਠਵਾਂ ਵਾਰ ਹੁੰਦਾ ਹੈ ਪਰਿਵਾਰ ਜਿਹਦਾ ਪਰਿਵਾਰ ਸੁਖੀ ਉਹਦੇ ਸੱਤੇ ਵਾਰ ਸੁਖੀ ਪੰਡਿਤ ਜੀ ਕਹਿੰਦੇ ਭਾਈ ਤੇਰਾ ਮੰਗਲ ਖਰਾਬ ਹੈ ਤੇਰਾ ਬੁੱਧ ਖਰਾਬ ਹੈ ਤੇਰਾ ਬ੍ਰਹਸਪਤੀ ਖਰਾਬ ਹੈ ਕਹਿੰਦੇ ਨੇ ਨਾ ਪੰਡਿਤ ਜੀ
ਪਰ ਜਦੋਂ ਇਹਦੇ ਲੜ ਲੱਗ ਗਏ ਸਾਰੇ ਗ੍ਰਹਿ ਇੱਕ ਪਾਸੇ ਹੋ ਜਾਂਦੇ ਨੇ ਬੋਲੋ ਸੱਚੇ ਦਰਬਾਰ ਕੀ ਦੋ ਕਿਉਂਕਿ ਇਹ ਉਹ ਦਰਬਾਰ ਹੈ ਜਿਹੜਾ ਨਸੀਬ ਚ ਨਹੀਂ ਨਾ ਹੁੰਦਾ ਉਹਰੇ ਜਾ ਕੇ ਮਿਲਦਾ ਜੇ ਨਸੀਬ ਚ ਹੁੰਦਾ ਫਿਰ ਇਹਦੇ ਕੋਲ ਕੀ ਕਰਨ ਜਾਂਦੇ ਬੋਲੋ ਸੱਚੇ ਦਰਬਾਰ ਕੀ ਤਾਂ ਫਿਰ ਮੇਰੇ ਨਾਲ ਕਹਿਣਾ ਬਾਬਾ ਜੀ ਮੇਰਾ ਸੁਖੀ ਰਹੇ ਸੁਖੀ ਰਹੇ ਪਰਿਵਾਰ ਬਾਬਾ ਜੀ ਮੇਰਾ ਸੁਖੀ ਰਹੇ ਤੁਸੀਂ ਬੋਲੋ ਮੇਰੇ ਨਾਲ ਮੇਰੀ ਆਵਾਜ਼ ਸਮਝ ਆ ਰਹੀ ਹੈ ਸਾਰਿਆਂ ਨੂੰ ਕੋਈ ਇੰਸਟਰੂਮੈਂਟ ਜ਼ਿਆਦਾ ਤਾਂ ਨਹੀਂ ਹੈਗਾ ਅਗਰ ਕੋਈ ਦਿੱਕਤ ਲੱਗੇ ਮੈਨੂੰ ਦੱਸ ਦਿਓ ਕਿਉਂਕਿ ਮੇਰਾ ਗਾਣਾ ਕੁਛ ਅਲੱਗ ਤਰੀਕੇ ਦਾ ਮੈਂ ਕਹਿੰਦਾ ਅਗਰ ਤੁਸੀਂ ਜੁੜ ਜਾਓਗੇ ਨਾ ਮੇਰਾ ਮੈਂ ਵਿੱਚੋਂ ਸਾਈਡ ਤੇ ਹੋ ਜਾਵਾਂ ਛੋਟੀਆਂ ਤਾਰਾਂ ਸਿੱਧੀਆਂ ਉਹਦੇ ਨਾਲ ਜੁੜਨੀਆਂ ਚਾਹੀਦੀਆਂ ਨੇ ਕਹਿੰਦੇ ਨੇ ਨਾ ਉੱਪਰ ਕਰੋ ਲੰਬੇ ਲੰਬੇ ਮੇਰੇ ਲਈ ਨਹੀਂ ਕਰੋਗੇ ਆਪਣੇ ਪਰਿਵਾਰ ਲਈ ਕਰੋਗੇ ਕਿਤੇ ਇਕਾਦਸ਼ੀ ਦਾ ਵਰਤ ਕਿਤੇ ਦਵਾਦਸ਼ੀ ਦਾ ਵਰਤ ਕਿਤੇ ਪੂਰਨਮਾਸ਼ੀ ਦਾ ਵਰਤ ਕਿਤੇ ਜੇਠੇ ਐਤਵਾਰ ਦਾ ਵਰਤ ਰੱਖਦੇ ਹੋ ਕਿਤੇ ਲਈ ਕਿ ਮੇਰਾ ਪਰਿਵਾਰ ਸੁਖੀ ਰਹੇ ਪਰਿਵਾਰ ਲਈ ਕੀ ਕੁਛ ਨਹੀਂ ਕਰਦੇ ਮੇਰੇ ਭਰਾ ਬੈਠੇ ਆਪਾਂ ਸਾਰੇ ਮੈਂ ਵੀ ਤੁਹਾਡੇ ਚੋਂ ਝੂਠ ਬੋਲ ਕੇ ਪਤਾ ਨਹੀਂ ਕਿੰਨੀਆਂ ਠੱਗੀਆਂ ਮਾਰ ਕੇ ਕਿਹਨਾਂ ਲਈ ਕਰਦੇ ਹਾਂ ਆਪਣੇ ਪਰਿਵਾਰ ਲਈ ਕਿ ਮੇਰੇ ਪਰਿਵਾਰ ਨੂੰ ਰਚਵੀਂ ਰੋਟੀ ਮਿਲ ਜਾਵੇ ਕਹਦੋ ਜੈ ਬਾਬੇ ਦੀ ਫਿਰ ਕਹਦੋ ਜੈ ਬਾਬੇ ਦੀ ਜਿਹੜਾ ਜਿਹੜਾ ਚੰਦਾ ਮੇਰਾ ਪਰਿਵਾਰ ਰਾਜੀ ਰਵੇ ਹੱਥ ਉੱਪਰ ਕਰੋ ਲੰਬੇ ਅਰਦਾਸ ਕਰਵਾ ਰਿਹਾ ਤੁਹਾਡੀ ਬਾਬਾ ਜੀ ਦੇ ਦਰਬਾਰ ਦੇ ਵਿੱਚ ਇਹ ਮੌਕੇ ਰੋਜ਼ ਰੋਜ਼ ਨਹੀਂ ਮਿਲਦੇ ਤੁਹਾਡੇ ਵਿੱਚ ਬਣੇ ਨੇ ਜਿਹੜੇ ਸਾਲਾਂ ਵੱਧ ਜਾਂਦੇ ਨੇ ਅੱਜ ਸਾਰੀ ਦੁਨੀਆ ਛੱਡ ਕੇ ਸਰਕਾਰ ਤੁਹਾਡੇ ਵੇੜੇ ਆਇਆ ਹੈ ਪਰ ਮਿਲ ਕੇ ਕਿਹਨੇ ਬਾਬਾ ਜੀ ਮੇਰਾ ਸੁਖੀ ਰਹੇ ਪਰਿਵਾਰ ਬਾਬਾ ਜੀ ਮੇਰਾ ਬਾਬਾ ਜੀ ਮੇਰਾ ਸੁਖੀ ਰਹੇ ਪਰਿਵਾਰ ਬਾਬਾ ਜੀ ਮੇਰਾ ਜਿਹੜੇ ਚਾਹੁੰਦੇ ਤੁਹਾਨੂੰ ਹੱਥ ਉੱਪਰ ਕਰੋ ਲੰਬੇ ਸ਼ਰਮਾਈਓ ਨਾ ਇਹ ਮੌਕੇ ਰੋਜ਼ ਨਹੀਂ ਆਉਂਦੇ ਪਰ ਤਾਲੀ ਵੀ ਲੱਗੇ ਬਾਬਾ ਜੀ ਮੇਰਾ ਸੁਖੀ ਰਹੇ ਪਰਿਵਾਰ
ਕੀ ਪਤਾ ਉਹ ਟਾਈਮ ਹੁਣ ਹੋਵੇ ਤੁਹਾਡੇ ਖਰਚੇ ਨਾ ਵੀ ਚੱਲਦੇ ਹੁਣ ਫਿਰ ਇਹਨੂੰ ਆ ਕੇ ਤੁਹਾਡੇ ਖਰਚੇ ਚਲਾਣੇ ਪੈਣੇ ਨੇ ਹੱਥ ਉੱਪਰ ਕਰੋ ਲੰਬੇ ਲੰਬੇ ਸਿੱਧੇ ਹੱਥ ਉੱਪਰ ਕਰਕੇ ਕਹਿੰਦੇ ਉਹ ਖਰਚੇ ਬੱਚਿਆਂ ਦੇ ਪਾਉਣਾ ਹਰੀ ਸਲਾਉਂਦਾ ਖਰਚੇ ਜੈਕਾਰਾ ਪੋਣਾ ਹਰੀ ਜੀ ਦਾ ਜੇ ਦਰਬਾਰ
ਖੁਸ਼ੀ ਹੈ ਜੀ ਸਾਰਿਆਂ ਨੂੰ ਹੁਣ ਪਤਾ ਲੱਗੂ ਖੁਸ਼ੀ ਕਿਨੂੰ ਕਿਨੂੰ ਹੈ ਆਓ ਬਾਬਾ ਜੀ ਨੂੰ ਨੱਚ ਕੇ ਬਣਾਈ ਹੁਣ ਬਾਬਾ ਜੀ ਨੇ ਪੁੱਛਿਆ ਚਾਹੁੰਦਾ ਕੀ ਹੈ ਜਦੋਂ ਕੋਈ ਬੱਚਾ ਬਾਪੂ ਨੂੰ ਜਾਂ ਮਾਂ ਨੂੰ ਮਸਕਾ ਲਗਾਵੇ ਉਹ ਸਮਝ ਲੈਣਾ ਚਾਹੀਦਾ ਕਿਨੂੰ ਕੁਝ ਚਾਹੀਦਾ ਬਾਬਾ ਜੀ ਨੇ ਪੁੱਛਿਆ ਕਹਿੰਦਾ ਤੈਨੂੰ ਪੁੱਤ ਕੁਝ ਚਾਹੀਦਾ ਕਹਿੰਦਾ ਹਾਂ ਬਾਬਾ ਜੀ ਚਾਹੀਦਾ ਕਹਿੰਦਾ ਕੀ ਚਾਹੀਦਾ ਕਹਿੰਦਾ ਬਾਬਾ ਜੀ ਤੁਹਾਡੀਆਂ ਸੇਵਾਦਾਰੀਆਂ ਚਾਹੀਦੀਆਂ ਨੇ ਸੇਵਾਦਾਰੀਆਂ ਹਰ ਕਿਸੇ ਨੂੰ ਨਸੀਬ ਨਹੀਂ ਹੁੰਦੀਆਂ ਤਾਂ ਕੀ ਕਹਿਣੇ ਪਹਿਲੇ ਤਾਂ ਕਰਬੇ ਲੋ ਹੋ ਨਾ ਕੋਠੀ ਨਾ ਮੰਗ ਲੈ ਦਾ ਨਾ ਮੈਨੂੰ ਚਸਕਾ ਆਉਂਦੀ ਫਰਾਰੀ ਦਾ ਜੋਗੀਆ ਮੈਨੂੰ ਕਰਦੇ ਰਾ ਤੇ ਮੈਨੂੰ ਚਸਕਾ ਸੇਵਾਦਾਰੀ ਦਾ ਆਓ ਜਿਹਨੂੰ ਜਿਹਨੂੰ ਸੇਵਾਦਾਰੀ ਦਾ ਚਸਕੇ ਨੱਚ ਕੇ ਹਾਜ਼ਰੀ ਲਗਾਈਏ ਸੰਗੀ ਉਹਨਾਂ ਦੀ ਕਹਿਣ ਦੀ ਲੋੜ ਨਾ ਪਵੇ ਪਤਾ ਕਰਕੇ ਜਿੰਨਾ ਵਧਾ ਦਿੰਦਾ ਪਰ ਵਧਾ ਲੈਂਦਾ ਪਰ ਉਸ ਤੋਂ ਜ਼ਿਆਦਾ ਭਾਗਾਂ ਵਾਲੇ ਉਹ ਨੇ ਜਿਹੜੇ ਇਸ ਦਰਬਾਰ 'ਚ ਆ ਕੇ ਹਾਜ਼ਰੀ ਲਗਾਉਂਦੇ ਨੇ ਕਿਉਂਕਿ ਉੱਥੇ ਜਾਣਾ ਗੱਲ ਅਲੱਗ ਹੈ ਉਹਨੇ ਬਾਬਾ ਜੀ ਦਾ ਆਉਣਾ ਕਿਉਂਕਿ ਅਕਸਰ ਕਹਿੰਦਾ ਮੈਂ ਬਾਬਾ ਜੀ ਨੂੰ ਕਿਹਾ ਕਰੋ ਕਿ ਗੁਫਾ ਮੈਂ ਬੈਠੇ ਰਹਿਤੇ ਹੋ ਕਭੀ ਬਾਹਰ ਵੀ ਆਇਆ ਜਾਇਆ ਕਰੋ ਮੈਂ ਰੋਜ਼ ਤੇਰੀ ਗੁਫਾ ਪੇ ਆਤਾ ਹੂੰ ਕਭੀ ਮੇਰੇ ਘਰ ਵੀ ਆਇਆ ਕਰੋ ਬੁਲਾਇਆ ਕਰੋ ਉਹਨੂੰ ਫਿਰ ਦੇਖੋ ਆਉਂਦਾ ਕਿ ਨਹੀਂ ਆਉਂਦਾ ਤਾਂ ਉਹ ਫਿਰ ਨੱਚ ਕੇ ਨੇ
ساريا دي ساريا دي كونوري
بول دینے بھاویں وکھو وکھ بولیاں ہریانے والے اپنی بھاشا بولدے نے پنجاب والے اپنی ادھرے ہماچل والے اپنی بھاشا بولدے نے جھوپی والے اپنی بھاشا بولدے نے بول سچے دربار کی اور مل کے کہنے بابا جی دی گفا چو کلال اٹھدا سن کے چپ نہ بیٹھی جوگی آوے
ਮੇਰਾ ਕੰਮ ਤੇ ਤੂੰ ਹੀ ਕਰਨਾ ਏ ਇਹਨਾਂ ਸਭ ਦਾ ਕੰਮ ਤੇ ਤੂੰ ਹੀ ਕਰਨਾ ਏ ਭਾਵੇਂ ਅੱਜ ਕਰਦੇ ਭਾਵੇਂ ਇੱਕ ਮੇਰੇ ਵਰਗਾ ਚਲਿਆ ਗਿਆ ਬਾਬਾ ਜੀ ਨੇ ਪੁੱਛਿਆ ਕਹਿੰਦਾ ਚਾਹੀਦਾ ਕੀ ਹੈ ਤੈਨੂੰ ਕਹਿੰਦਾ ਬਾਬਾ ਜੀ ਜਦੋਂ ਦੁੱਖ ਆ ਜਾਂਦੇ ਨੇ ਨਾ ਮੈਂ ਘਬਰਾ ਜਾਂਦਾ ਮੈਨੂੰ ਕੁਛ ਦਿਖਦਾ ਨਹੀਂ ਸਭ ਕੁਛ ਦਿਖਣੋਂ ਬੰਦ ਹੋ ਜਾਂਦਾ ਹੈ ਸਾਰੇ ਸਹਾਰੇ ਬੰਦ ਹੋ ਜਾਂਦੇ ਨੇ ਸਾਡੇ ਵਿੱਚ ਇੱਕ ਕਮੀ ਹੈ ਭਗਤ ਜੀ ਦਰਬਾਰ ਚ ਜਾਈਏ ਬਾਰ ਬਾਰ ਘੜੀ ਦੇਖਦੇ ਜਦਕਿ ਸਿਨੇਮਾ ਹਾਲ ਵਿੱਚ ਬੈਠੇ ਘੜੀ ਨਹੀਂ ਦੇਖਦੇ ਅਸੀਂ ਤਿੰਨ ਘੰਟੇ ਪਤਾ ਨਹੀਂ ਕਦੋਂ ਬੀਤ ਜਾਂਦੇ ਜਿਹੜਾ ਉਰੇ ਬੈਠ ਕੇ ਨਾਮ ਜਪ ਕੇ ਪਤਾ ਨਹੀਂ ਕਿੰਨੇ ਕਿਸਾਂ ਤੇ ਕੰਮ ਆ ਜਾਣਾ ਤੁਹਾਡੇ ਤੁਹਾਡੇ ਨਾਲ ਬਹੁਤ ਵਾਰੀ ਹੋਈ ਹੈ ਅਸੀਂ ਰਾਤਾਂ ਦੇ ਮੁਸਾਫਰ ਹਾਂ ਤੁਹਾਡੇ ਡਰਾਈਵਰ ਕਈ ਵਾਰੀ ਗੱਡੀ ਚਲਾਉਂਦੇ ਸੋ ਜਾਂਦੇ ਨੇ ਸੱਚਾਈ ਹੈ ਜੀ ਇਹ ਸਾਨੂੰ ਨਹੀਂ ਪਤਾ ਸਾਡੀਆਂ ਗੱਡੀਆਂ ਕਿਵੇਂ ਚੱਲਦੀਆਂ ਨੇ ਕਿਉਂਕਿ ਅਸੀਂ ਥੱਕੇ ਹੁੰਦੇ ਹਾਂ ਸਾਨੂੰ ਨੀਂਦ ਨਹੀਂ ਤਾਂ ਡਰਾਈਵਰ ਨੂੰ ਵੀ ਨੀਂਦ ਆਉਣੀ ਹੈ ਪਰ ਹਮੇਸ਼ਾ ਇੱਕੋ ਗੱਲ ਕਹਿੰਦਾ ਮੈਂ ਬਾਬਾ ਜੀ ਨੂੰ ਕਿ ਬਾਬਾ ਜੀ ਜਦੋਂ ਮੈਂ ਡੋਲ ਜਾਂਦਾ ਨਾ ਘਬਰਾ ਜਾਂਦਾ ਮੈਨੂੰ ਕੋਈ ਸਹਾਰਾ ਦਿਖਦਾ ਨਹੀਂ ਬਾਬਾ ਕਹਿੰਦਾ ਫਿਰ ਕਿਉਂ ਚ ਟੈਨਸ਼ਨ ਲੈਂਦਾ ਜਦੋਂ ਮੈਂ ਬੈਠਾ ਹੁੰਦਾ ਜਦੋਂ ਮਨ ਡੋਲੇ ਤੇਰਾ ਜੋਗੀ ਨੂੰ ਯਾਦ ਕਰਿਆ ਜਦੋਂ ਮਨ ਵਸ ਵਿੱਚ ਨਾ ਹੋਵੇ ਉਦੋਂ ਅਰਦਾਸ ਕਰਿਆ ਇੱਕ ਨਾ ਬਹੁਤ ਪੁਰਾਣੀ ਗੱਲ ਹੈ ਇੱਕ ਬੱਚਾ ਨਾ ਪਿਤਾ ਦਾ ਸਾਇਆ ਨਹੀਂ ਸੀ ਉਹਦੇ ਸਿਰ ਤੇ ਜ਼ਿੰਮੇਦਾਰੀ ਨਿੱਕੀ ਉਮਰ ਚ ਮੋਢਿਆਂ ਤੇ ਪੈ ਗਈ ਜੰਗਲ ਚ ਕਿੱਚੜ ਚਾਰਨ ਜਾਇਆ ਕਰਦਾ ਸੀ ਔਰ ਇੱਕ ਦਿਨ ਮਾਂ ਨੂੰ ਕਹਿੰਦਾ ਮਾਂ ਮੈਂ ਬਹੁਤ ਛੋਟਾ ਜਦੋਂ ਇੱਜੜ ਚੜਦਾ ਨਾ ਬੱਕਰੀਆਂ ਚੜਦੀਆਂ ਨੇ ਮੈਨੂੰ ਡਰ ਬੜਾ ਲੱਗਦਾ ਮਾਂ ਨੇ ਸਮਝਾਇਆ ਪੁੱਤ ਤੂੰ ਆਪਣੇ ਜੋਗੀ ਨੂੰ ਯਾਦ ਕਰ ਲਿਆ ਕਰ ਕਹਿੰਦਾ ਮੇਰਾ ਲੱਗਦਾ ਕੀ ਹੈ ਕਹਿੰਦੀ ਆਪਣਾ ਭਰਾ ਬਣਾ ਲੈ ਸੱਚਾਈ ਹੈ ਜੀ ਇਹ ਮਨ ਚ ਵਿਸ਼ਵਾਸ ਹੋ ਗਿਆ ਕਿ ਮੇਰੇ ਨਾਲ ਕੋਈ ਨਾ ਕੋਈ ਤਾਂ ਖੜਾ ਹੈ ਮੈਂ ਅਕਸਰ ਕਹਿੰਦਾ ਜਿਹਨਾਂ ਨੂੰ ਤੂੰ ਆਪਣਾ ਸਮਝੀ ਇਹ ਸੱਤੇ ਪਰਾਈਆਂ ਭੈਣਾਂ ਨੂੰ ਭਨੋਈਏ ਲੈ ਗਏ ਧੀਆਂ ਲਈਆਂ ਜਵਾਈਆਂ ਪੁੱਤ ਖੋਲੇ ਨੂਹਾਰੇ ਔਰ ਵੀਰ ਲੈ ਭਰਜਾਈਆਂ ਕਹਿੰਦਾ ਆਖ ਗਵਾਲੇ ਤੈ ਕੀ ਖੱਟਿਆ ਐਵੇਂ ਪਾਪ ਦੀਆਂ ਪੰਨਾ ਜਾਈਆਂ ਕਿਸੇ ਨੇ ਨਹੀਂ ਖੜਨਾ ਸਾਰੀ ਦੁਨੀਆਂ ਮਤਲਬ ਦੀ ਜੰਗਲ ਚ ਇੱਜੜ ਚੜ ਰਿਹਾ ਹੈ ਉਸ ਸਮੇਂ ਚ ਡਾਕੂ ਹੋਇਆ ਕਰਦੇ ਸੀ ਡਾਕੂਆਂ ਨੇ ਘੇਰਾ ਪਾ ਲਿਆ ਕਹਿੰਦੇ ਇੱਜੜ ਨੂੰ ਚੋਰੀ ਕਰਕੇ ਲੈ ਜਾਂਦੇ ਹੈ ਉਹ ਬੱਚਾ ਡਾਕੂਆਂ ਦਾ ਪੇਸ਼ ਦੇ ਕੇ ਥਰ ਥਰ ਕੰਬਣ ਲੱਗਿਆ ਰੋਣ ਲੱਗਿਆ ਉੱਥੇ ਖੜਾ ਰੋਲਾ ਪਾਉਣ ਲੱਗਿਆ ਵੀ ਜੋਗੀਆ ਵੀ ਵੀਰਿਆ ਜਲਦੀ ਆ ਜਾ ਇੰਨੀ ਗੱਲ ਕਹਿੰਦਾ ਕਹਿੰਦਾ ਕਸ਼ ਕਰਕੇ ਜ਼ਮੀਨ ਤੇ ਗਿਰ ਗਿਆ ਕਹਿੰਦੇ ਜਦੋਂ ਸੱਚੇ ਮਨ ਨੂੰ ਜਿਸ ਨਾਲ ਜਿਸ ਨੂੰ ਵੀ ਯਾਦ ਕਰੋ ਨਾ ਉਹ ਹਾਜ਼ਰ ਹੋ ਜਾਂਦਾ ਹੈ ਭਗਤ ਜੀ ਡਾਕੂ ਕਹਿੰਦੇ ਜੰਗਲ 'ਚ ਤੈਨੂੰ ਕਿਸੇ ਨੇ ਬਚਾਉਣ ਨਹੀਂ ਆਉਣਾ ਬੱਚਾ ਜ਼ਮੀਨ ਤੇ ਗਿਰਿਆ ਉੱਧਰ ਇੱਕ ਡਾਕੂ ਨੇ ਆਵਾਜ਼ ਲਗਾਈ ਉਹ ਕਹਿੰਦਾ ਭੱਜ ਲਓ ਕਹਿੰਦੇ ਕੀ ਹੋ ਗਿਆ ਉਹ ਕਹਿੰਦਾ ਗੁੰਮਾਂ ਹੀ ਗੁੰਮਾਂ ਆ ਰਹੀਆਂ ਨੇ ਉਹ ਬੱਚਾ ਬੈਠਾ ਹੋ ਗਿਆ ਉੱਠ ਕੇ ਹੱਸਣ ਲੱਗਿਆ ਕਹਿੰਦਾ ਤੇਰੇ ਸਿਰ ਤੇ ਮੌਤ ਹੈ ਉਹ ਤੂੰ ਹੱਸ ਰਿਹਾ ਉਹ ਕਹਿੰਦਾ ਜਿਹਦੀਆਂ ਗੁੰਮਾਂ ਆ ਗਈਆਂ ਉਹ ਗੁੰਮਾਂ ਦਾ ਪਾਲੀ ਵੀ ਪਿੱਛੇ ਪਿੱਛੇ ਆਉਂਦਾ ਹੋਣਾ ਹੈ ਤਾਂ ਦੋਵੇਂ ਹੱਥ ਉੱਪਰ ਕਰਨ ਲੱਗੇ ਜਦੋਂ ਮਨ ਡੋਲੇ ਤੇਰਾ ਖਾਬੇ ਨੂੰ ਯਾਦ ਕਰਿਆ ਕਰੀ
ਉਠੀਆਂ ਨੂੰ ਸਿੱਧੀਆਂ ਪਾਵੇ ਤਾਂ ਪੜ ਕੇ ਭਾਰੀ ਲਗਾਵੇ ਜਿਹੜੀਆਂ ਪਾਵੇ ਤਾਂ ਪੜ ਕੇ ਭਾਰੀ ਲਗਾਵੇ ਜਿਹੜਾ ਪੁੱਠੀਆਂ ਨੂੰ ਸਿੱਧੀਆਂ ਪਾਵੇ ਤਾਂ ਫੜ ਕੇ ਭਾਰੀ ਲਗਾਵੇ ਜਿਹੜੀਆਂ ਪਾਵੇ ਤਾਂ ਪੜ ਕੇ ਭਾਰੀ ਲਗਾਵੇ ਜੋਤ ਜਗਾ ਕੇ ਸ਼ਰਧਾ ਨਾਲ ਜੋਤ ਜਗਾ ਕੇ ਸ਼ਰਧਾ ਨਾਲ ਸਾਡੇ ਨੂੰ ਯਾਦ ਕਰਿਆ ਕਰੇ ਜਦੋਂ ਮਨ ਬੋਲੇ ਤੇਰਾ ਮੈਨੂੰ ਤੇਰਾ ਆਖ ਦੇ ਉਹ ਮੇਰਾ ਮਾਨ ਨਾ ਤੂੰ ਦੁਨੀਆ ਵੇ
ਨਾਮ ਲੈ ਲੈ ਕੇ ਮੇਨੇ ਮਾਰਦੇ ਨੇ ਉਹ ਬੜਾ ਬਾਪੇ ਨੂੰ ਮੰਨਦਾ ਸੀ ਹੁਣ ਤੇਰਾ ਪਾਪਾ ਕਿੱਥੇ ਹੈ ਉਹ ਕਮਲਿਓ ਖੜਾ ਤੌੜੀ ਨਾਲ ਹੁੰਦੇ ਤੇ ਰਿਸ਼ਤੇਦਾਰਾਂ ਦੇ ਤਾਂ ਫੋਨ ਵੀ ਸੁੱਚ ਆਫ ਹੋ ਜਾਂਦੇ ਨੇ ਉਹ ਤੋਂ ਵੀ ਕਿਤੇ ਸਵਾਲ ਨਾ ਪੈਦਾ ਕਰਦੇ ਕੋਈ ਅੱਜ ਬਾਪੇ ਨੂੰ ਕਹਿ ਦਿਓ ਉਹ ਮੇਰਾ ਮਾਂ ਪਾਪਾ ਦੀ ਜ਼ਮੀਨ ਆਸਮਾਨ ਦਾ ਫਰਕ ਹੈ ਕਹਿੰਦਾ ਕਿਉਂ ਕਹਿੰਦਾ ਭੀੜ ਬਹੁਤ ਹੈ ਇਸ ਨੇ ਧੱਕਾ ਮਾਰਿਆ ਅਗਰ ਮੈਂ ਤੁਹਾਡਾ ਹੱਥ ਫੜਿਆ ਹੋ ਤਾਂ ਮੈਂ ਤੁਹਾਡਾ ਹੱਥ ਛੱਡ ਸਕਦਾ ਹੱਥ ਛੁੱਟ ਸਕਦਾ ਕਹਿੰਦਾ ਠੀਕ ਹੈ ਪੁੱਤਰ ਕਹਿੰਦਾ ਕਿ ਤੁਸੀਂ ਮੇਰਾ ਹੱਥ ਫੜੋਗੇ ਨਾ ਜਿੰਨੇ ਧੱਕੇ ਵੱਜਣਗੇ ਉਹਨੇ ਹੱਥ ਕੁੱਟ ਕੁੱਟ ਕੇ ਫੜਦੇ ਜਾਓਗੇ ਮੇਰਾ ਗੁਰ ਸੱਚੇ ਦਰਬਾਰ ਕੀ ਜਗਰਾ ਪੁਣਾ ਹਰੀ ਦਾ ਹੱਥ ਉੱਪਰ ਕਰਕੇ ਕੋ ਬਾਬਾ ਜੀ ਨੂੰ ओ मेरा मान ना तू जोगी आवे तोड़ी लोकी मेनू तेरा आख दे ओ मेरा मान ना तू
We'll be right back.
ਬਲੀ ਦੇ ਦੇ ਤੇਰੇ ਘਰੇ ਔਲਾਦ ਹੋ ਜਾਣੀ ਹੈ ਪਰ ਰਾਜ ਨੇ ਨਗਰ ਫੇਰੀ ਕਰਵਾਈ ਕਿ ਰਾਜ ਜਿਹੜਾ ਰਾਜੇ ਨੂੰ ਆਪਣਾ ਬੱਚਾ ਦੇਵੇਗਾ ਉਹਨੂੰ ਉਹਦਾ ਰਾਜ ਬੰਟ ਦੇ ਦੇਣਾ ਇੱਕ ਗਰੀਬ ਘਰ ਦੇ ਵਿੱਚ ਮੀਆਂ ਬੀਬੀ ਇੱਕ ਦੂਜੇ ਵੱਲ ਵੇਖ ਰਹੇ ਨੇ ਘਰ ਵਾਲਾ ਕਹਿੰਦਾ ਭਾਗਵਾਨੀ ਆਵਾਜ਼ ਸੁਣ ਰਹੀ ਹੈ ਕਹਿੰਦੀ ਹਾਂ ਜੀ ਸੁਣ ਰਹੀ ਹੈ ਜਿਹੜਾ ਕੁਝ ਮੈਂ ਸੋਚ ਰਿਹਾ ਸ਼ਾਇਦ ਉਹ ਵੀ ਤੂੰ ਸੋਚ ਰਹੀ ਹੈ ਕਹਿੰਦੀ ਹਾਂ ਜੀ ਕਹਿੰਦੀ ਆਪਣੇ ਤਿੰਨ ਬੱਚੇ ਨੇ ਅਗਰ ਇੱਕ ਰਾਜੇ ਨੂੰ ਦੇ ਦੇ ਦੋ ਤਾਂ ਆਪਣੇ ਕੋਲੇ ਨੇ ਸਵੇਰ ਦੀ ਖਾਧੀ ਰਾਤ ਦਾ ਪਤਾ ਨਹੀਂ ਰਾਤ ਦਾ ਖਾਧਾ ਸਵੇਰ ਦਾ ਪਤਾ ਨਹੀਂ ਮਿਲੇ ਨਾ ਮਿਲੇ ਕਹਿੰਦੀ ਜਿਹੜੀ ਸਭ ਤੋਂ ਛੋਟਾ ਹੈ ਉਹ ਮੇਰੇ ਜਿਗਰ ਦਾ ਟੁਕੜਾ ਹੈ ਉਹਨੂੰ ਵੇਖ ਵੇਖ ਕੇ ਜਿੰਨੀ ਹੈ ਮੈਂ ਨਹੀਂ ਵੇਖ ਸਕਦੀ ਕਹਿੰਦਾ ਛੋਟਾ ਤੇਰੀ ਜਾਣਾ ਤੇ ਵੱਡਾ ਮੇਰੀ ਜਾਣਾ ਪੁੱਤ ਜਦੋਂ ਮੋਟੀਆਂ ਤੱਕ ਜਾਂਦਾ ਪੁੱਤ ਨਹੀਂ ਰਹਿੰਦਾ ਦੋਸਤ ਬਣ ਜਾਂਦਾ ਮਹਾਰਾਜ ਬਣ ਜਾਂਦਾ ਭਰਾ ਬਣ ਜਾਂਦਾ ਕੰਮਕਾਰ ਜਾਤ ਵਟਾਉਣ ਲੱਗ ਜਾਂਦਾ ਕਹਿੰਦਾ ਵੱਡੇ ਨੂੰ ਮੈਂ ਨਹੀਂ ਦੇ ਸਕਦਾ ਬੱਚਾ ਲੜੇ ਤੇ ਫੈਸਲਾ ਕੀਤਾ ਰਾਜ ਦੇ ਹਵਾਲੇ ਕਰ ਦਿਓ ਉਸ ਬੱਚੇ ਨੇ ਮੌਤ ਮਿਲਦਾ ਬਹੁਤ ਤਰਲੇ ਕੀਤੇ ਕਿ ਮੈਨੂੰ ਨਾ ਪਰ ਵੇਚ ਦਿੱਤਾ ਰਾਜੇ ਹਵਾਲੇ ਕਰ ਦਿੱਤਾ ਰਾਜੇ ਨੇ ਕਿਹਾ ਭਾਈ ਜਿਹੜਾ ਇਹਨੇ ਖਾਧਾ ਨਹੀਂ ਇਹਨੂੰ ਖਾਣ ਲਈ ਦੇ ਦਿਓ ਜਿਹੜਾ ਪੀਤਾ ਨਹੀਂ ਪੀਣ ਲਈ ਦੇ ਦਿਓ ਜਿਹੜਾ ਬਿਸਤਰਾ ਕਦੀ ਇਹਦੇ ਸੱਤ ਪੁਸਤਾਂ ਨੇ ਨਹੀਂ ਦੇਖਿਆ ਉਹ ਤੇ ਸਮਾ ਦਿਓ ਇਸ ਨੂੰ ਅੱਜ ਉਹ ਬੱਚਾ ਮਹਿਲਾਂ ਵਿੱਚ ਲੈ ਗਏ ਬੱਚਾ ਸੁੱਤਾ ਨਹੀਂ ਸਾਰੀ ਰਾਤ ਇੱਕੋ ਹੀ ਗੱਲ ਕਹਿੰਦਾ ਰਿਹਾ ਮੈਨੂੰ ਤੇਰੀਆਂ ਲਾਉਣਾ ਮੈਨੂੰ ਤੇਰੀਆਂ ਲਾਉਣਾ ਮੈਨੂੰ ਤੇਰੀਆਂ ਲਾਉਣਾ ਮੈਨੂੰ ਤੇਰੀਆਂ ਲਾਉਣਾ ਮੈਨੂੰ ਹੱਥ ਤਾਲੀ ਵਜਾਓ ਦੁਨੀਆ ਤਾਂ ਮੈਨੂੰ ਤੇਰੀਆਂ ਲਾਉਣਾ ਨੀ ਮੈਨੂੰ ਤੇਰੀਆਂ ਲਾਉਣਾ ਨੀ ਮੈਨੂੰ ਤੇਰੀਆਂ ਲਾਉਣਾ ਨੀ ਮੈਨੂੰ ਤੇਰੀਆਂ ਲਾਉਣਾ ਨੀ ਸੁਬਾ ਹੋਈ ਜਦ ਘਰ ਚ ਦੁੱਖ ਆਉਂਦਾ ਨਾ ਛੋਟਾ ਕਹਿੰਦਾ ਘੰਟਾ ਮੈਂ ਬੈਜੂ ਵੱਡਾ ਕਹਿੰਦਾ ਦੋ ਘੰਟੇ ਮੈਂ ਬੈਜੂ ਤੀਜਾ ਕਹਿੰਦਾ ਸਵੇਰੇ ਚਾਹ ਲੈ ਕੇ ਮੈਂ ਸਾਰੀ ਰਾਤ ਪਰਿਵਾਰ ਸੌਂਦਾ ਨਹੀਂ ਦਾਤਾ ਨੂੰ ਕੋ ਦਾਤਾ ਤੇਰੇ ਦਰਬਾਰ 'ਚ ਜਾਗਣ ਦੀ ਰਾਤ ਰੋਜ਼ ਮਿਲੇ ਇਹੋ ਜਿਹੀ ਦੁੱਖਾਂ ਨਾਲ ਭਰੀ ਰਾਤ ਕਿਸੇ ਨੂੰ ਨਾ ਮਿਲੇ ਜਿਹੜੀ ਹਸਪਤਾਲਾਂ 'ਚ ਬੈਠ ਕੇ ਬਿਤਾਉਣੀ ਪਵੇ ਭਗਤ ਜੀ ਉੱਥੇ ਮੰਗ ਜਾਣੋ ਜਿੰਨੇ ਮੰਗ ਲੈਂਦਾ ਉਹਨੇ ਦੇਣੇ ਪੈਂਦੇ ਨੇ ਸਿਰਫ ਇੱਥੇ ਦੋ ਲੈਣਾ ਕਿਹੜੀ ਹੈ ਕਿ ਤੂੰ ਮੇਰਾ ਬਾਬਾ ਗੁਜਰ ਮੈਂ ਤੂੰ ਮੇਰਾ ਤਾਂ ਮੈਂ ਵੀ ਤਾਂ ਤੇਰਾ ਹੀ ਹੋਰ ਕੀ ਦਰਜ ਕਰਾ ਪੋਣਾ ਹਰੀ ਦਾ ਆ ਬੱਚਾ ਸੁੱਤਾ ਨਹੀਂ ਸੁਬਾ ਹੋਈ ਭਰੀ ਸਭਾ 'ਚ ਪੇਸ਼ ਕੀਤਾ ਰਾਜਾ ਕਹਿੰਦਾ ਪੁੱਤਰ ਤੇਰੀ ਬਲੀ ਦਿੱਤੀ ਜਾਣੀ ਹੈ ਕੋਈ ਆਖਰੀ ਇੱਛਾ ਬੱਚੇ ਨੇ ਸਿਰ ਹਿਲਾਇਆ ਕਹਿੰਦਾ ਮੇਰੀ ਆਖਰੀ ਇੱਛਾ ਹੈਗੀ ਹੈ ਕਹਿੰਦਾ ਕੀ ਕਹਿੰਦਾ ਥੋੜੀ ਜਿਹੀ ਮਿੱਟੀ ਲਿਆ ਦੇ ਥੋੜੀ ਜਿਹੀ ਮਿੱਟੀ ਲਿਆ ਦਿੱਤੀ ਭਰੀ ਸਭਾ ਵਿੱਚ ਤਿੰਨ ਢੇਰੀਆਂ ਬਣਾ ਕੇ ਬਹਿ ਗਿਆ ਉਹ ਬੱਚਾ ਪਹਿਲੀ ਢੇਰੀ ਵੇਖੀ ਬਹੁਤ ਰੋਇਆ ਤਰਲੇ ਕੀਤੇ ਅੱਡੀਆਂ ਮਾਰੀ ਮਿੱਟੀ ਹਵਾ ਦੇ ਵਿੱਚ ਉਡਾ ਦਿੱਤੀ ਦੂਜੀ ਢੇਰੀ ਵੱਲ ਵਧਿਆ ਬਹੁਤ ਰੋਇਆ ਬਹੁਤ ਹੱਸਿਆ ਅੱਡੀ ਮਾਰੀ ਮਿੱਟੀ ਹਵਾ 'ਚ ਉਡਾ ਦਿੱਤੀ ਰਾਜਾ ਦੇਖ ਰਿਹਾ ਪ੍ਰਜਾ ਵੇਖ ਰਹੀ ਹੈ ਵੀਰ ਦੇਖ ਰਹੇ ਨੇ ਹਰ ਇੱਕ ਇਨਸਾਨ ਵੇਖ ਰਿਹਾ ਛੋਟਾ ਜਿਹਾ ਬੱਚਾ ਕੀ ਖੇਡਾਂ ਖੇਡੀ ਜਾਂਦਾ ਹੈ ਤੀਸਰੀ ਢੇਰੀ ਵੱਲ ਹੱਥ ਜੋੜੇ ਪ੍ਰਾਰਥਨਾ ਕੀਤੀ ਖੜਾ ਹੋ ਗਿਆ ਰਾਜਾ ਕਹਿੰਦਾ ਪੁੱਤਰ ਇੱਕ ਗੱਲ ਪੁੱਛਾਂ ਕਹਿੰਦਾ ਪੁੱਛ ਰਾਜਾ ਕਹਿੰਦਾ ਕੀ ਖੇਡਾਂ ਖੇਡੀਆਂ ਨੇ ਮੈਨੂੰ ਦੱਸ ਦੇ ਕਹਿੰਦਾ ਤੇਰੇ ਪੱਲੇ ਨਹੀਂ ਪੈਣੀਆਂ ਕਿਉਂਕਿ ਜਿਸ ਤਣ ਲਾ ਕੇ ਸੋਹੀ ਜਾਣੇ ਤੇਰੇ ਪੱਲੇ ਨਹੀਂ ਆਉਣੀਆਂ ਸਮਝ ਨਹੀਂ ਆਉਣੀਆਂ ਪੁੱਤ ਤੈਨੂੰ ਮਾਰਦਾ ਸਾਰੀ ਉਮਰ ਸੋਚਦਾ ਰਹੂੰਗਾ ਬੱਚਾ ਕੀ ਕਰ ਗਿਆ ਕਹਿੰਦਾ ਸੁਣ ਫਿਰ ਪਹਿਲੀ ਢੇਰੀ ਬਣਾਈ ਮੈਂ ਆਪਣੇ ਮਾਂ ਬਾਪ ਦੇ ਨਾਂ ਦੀ ਜਦੋਂ ਬੱਚਿਆਂ ਨੂੰ ਦੁੱਖ ਹੁੰਦਾ ਤਕਲੀਫ ਹੁੰਦੀ ਹੈ ਉਹ ਕਿਹਦੇ ਕੋਲ ਜਾਂਦੇ ਨੇ ਮਾਪਿਆਂ ਕੋਲੇ ਪਰ ਮੇਰੇ ਮਾਪਿਆਂ ਨੇ ਮੇਰਾ ਦੁੱਖ ਨਹੀਂ ਸਮਝਿਆ ਜਿਹੜੇ ਮਾਪੇ ਬੱਚਿਆਂ ਦਾ ਲਾਲਣ ਪਾਲਣ ਨਹੀਂ ਕਰ ਸਕਦੇ ਉਹ ਮਾਂ ਬਾਪ ਕਹਾਉਣ ਦੇ ਕਾਬਿਲ ਨਹੀਂ ਕਹਿੰਦਾ ਦੂਜੀ ਢੇਰੀ ਕਹਿੰਦਾ ਦੂਜੀ ਢੇਰੀ ਤੇਰੇ ਨਾਮ ਦੀ ਰਾਜਾ ਥਰ ਥਰ ਕੰਬਣ ਲੱਗਾ ਕਹਿੰਦਾ ਉਹ ਕਿਵੇਂ ਕਹਿੰਦਾ ਰਾਜਾ ਵੀ ਤਾਂ ਪਿਓ ਹੁੰਦੇ ਰਾਜਾ ਵੀ ਪ੍ਰਜਾ ਦਾ ਪਿਓ ਹੁੰਦੇ ਪ੍ਰਜਾ ਨੇ ਤੈਨੂੰ ਬਣਾਇਆ ਤੂੰ ਪ੍ਰਜਾ ਨੂੰ ਨਹੀਂ ਬਣਾਇਆ ਕਹਿੰਦਾ ਜਿਹੜਾ ਰਾਜਾ ਪ੍ਰਜਾ ਦਾ ਦੁੱਖ ਨਹੀਂ ਸਮਝ ਸਕਦਾ ਉਹ ਰਾਜਾ ਕਹਾਉਣ ਦੇ ਕਾਬਿਲ ਨਹੀਂ ਕਹਿੰਦਾ ਤੀਜੀ ਢੇਰੀ ਕਿਹਦੇ ਨਾਮ ਹੁੰਦੀ ਹੈ ਕਹਿੰਦਾ ਤੀਜੀ ਢੇਰੀ ਮੇਰੇ ਜੋਗੀ ਨਾਮ ਦੀ ਮੇਰੇ ਮਾਪਿਆਂ ਨੇ ਜੋ ਕਰਨਾ ਸੀ ਕਰ ਲਿਆ ਤੂੰ ਕਰਨਾ ਸੀ ਕਰ ਲਿਆ ਹੁਣ ਉਹਨੇ ਕਰਨਾ ਜੋ ਕਰਨਾ ਇੰਨੀ ਗੱਲ ਕਹੀ ਰਾਜਾ ਥਰ ਥਰ ਕੰਬਦਾ ਹੋਇਆ ਮਿੱਟੀ ਚੱਕੀ ਉਸ ਬੱਚੇ ਦੇ ਮੱਥੇ ਤੇ ਮਲ ਦਿੱਤੀ ਪਤਾ ਨਹੀਂ ਬਾਬਾ ਜੀ ਨੇ ਕੀ ਮੌਜ ਕੀਤੀ ਉਹ ਰਾਜਾ ਬੋਲ ਰਿਹਾ ਕਹਿੰਦਾ ਪੁੱਤਰਾ ਤੈਨੂੰ ਮਾਰ ਕੇ ਸ਼ਾਇਦ ਮੇਰੇ ਘਰ ਪੁੱਤ ਜੰਮੇ ਨਾ ਜੰਮੇ ਅਗਰ ਜੰਮ ਪਿਆ ਤਾਂ ਤੇਰੇ ਵਰਗਾ ਨਹੀਂ ਹੋਣਾ ਜਾਂ ਤੂੰ ਹੀ ਮੇਰਾ ਰਾਜਕੁਮਾਰ ਹੈ ਇਹ ਸ਼ਹਿਨਸ਼ਾਹ ਹੈ ਕਹਿੰਦੇ ਨੇ ਨੌਕਰ ਤੋਂ ਰਾਜਾ ਬਣਾ ਸਕਦਾ ਔਰ ਆਪਣੀ ਆਈ ਤੇ ਆ ਜੇ ਭੀਖ ਵੀ ਮੰਗਣ ਲਾ ਦਿੰਦਾ ਸਰਕਾਰ
खुश हो जाता है तो ठाट देता है पर ज्यादा उड़ने वालों के पर काट देता है भोले दा अवतारा सरकार एमिने समझ लियो इनू और मिल के कहदा मेनू तेरियां लोड़ा ने मेनू तेरियां लोड़ा ने ਹਰ ਮਹੀਨੇ ਆਉਨੇ ਆ ਜਾਂ ਹਰ ਹਫਤੇ ਆਉਨੇ ਆ ਜਾਂ 6 ਮਹੀਨਿਆਂ ਬਾਅਦ ਆਨੇ ਜਾਂ ਸਾਲ ਬਾਅਦ ਆਨੇ ਤੁਹਾਡਾ ਜੀ ਨਹੀਂ ਕਰਦਾ ਸਾਡੇ ਘਰੇ ਆਉਂਦੇ ਪਿਆਰ ਕਿਹਨੂੰ ਕਹਿੰਦੇ ਨੇ ਅਸੀਂ ਤੁਹਾਡੇ ਘਰੇ ਤੁਸੀਂ ਸਾਡੇ ਘਰੇ ਉਹਨੂੰ ਪਿਆਰ ਕਹਿੰਦੇ ਨੇ ਜੇ ਅਸੀਂ ਬਾਬਾ ਜੀ ਕੋਲ ਚਲੇ ਜਾਈਏ ਤਾਂ ਫਿਰ ਇੱਕ ਤਰਫਾ ਪਿਆਰ ਰਹਿ ਗਿਆ ਪਿਆਰ ਥੋੜੀ ਹੋਇਆ ਉੱਥੇ ਜਾ ਕੇ ਤਾਂ ਮੰਗਿਆ ਨਾ ਕਰੋ ਉਹ ਦੇਵਤਾ ਕੀ ਜਿਹੜਾ ਤੋਂ ਮੰਗਣਾ ਪੈ ਜਾਏ ਇੱਥੋਂ ਦੀਆਂ ਜਾਣਦਾ ਉਹ ਢਿੱਡਾਂ ਦੀਆਂ ਜਾਣਦਾ ਤੁਹਾਡੇ ਨੋਹਾਂ ਦੀਆਂ ਵੀ ਜਾਣਦਾ ਉਹ ਤਾਂ ਮੰਗਿਆ ਨਾ ਕਰੋ ਉਹਨੂੰ ਤਾਂ ਕਿਹਾ ਕਰੋ ਬਾਬਾ ਜੋ ਕਰਨਾ ਕਰੀ ਪਰ ਸਾਨੂੰ ਚਰਨਾ ਤਾਂ ਦੂਰ ਨਾ ਕਰੀ ਜਗਾਰਾ ਪਾਉਣਾ ਹਰੀ ਦਾ ਔਰ ਮਿਲ ਕੇ ਕਹਿੰਦਾ ਕਦੇ ਆ ਜਾ ਜੋਗਿਆ ਮੱਥਿਆਂ ਦੇ ਵੇੜੇ ਬੱਤੀਆਂ ਦੇ ਵੇੜੇ ਕਦੇ ਆ ਜਾ ਜੋਗਿਆ ਬੱਤੀਆਂ ਦੇ
ਕਿੱਥੇ ਲਾ ਕੇ ਪੈ ਗਿਆ ਡੇਰਾ ਉਹ ਤੇਰੇ ਵਾਜੂ ਚਿੱਤ ਨਾ ਲਗੇ ਤੇਰੇ ਵਾਜੂ ਚਿੱਤ ਨਾ ਲਗੇ ਜਦੋਂ ਤੱਕ ਨਾ ਦੀਦਾਰ ਹੋਵੇ ਤੇਰਾ ਦਾ ਬਾਬਾ ਜੀ ਨੂੰ ਦੋ ਗੱਲ ਕਿਨੇ ਤਾਲੀ ਦੇ ਕੇ
ਜੱਜਾਬੀ ਕੋਈ ਲਾ ਦੇਵੇ ਸੋਹਣਿਆ ਕਈ ਵਾਰ ਨਾ ਅੱਜ ਕੱਲ ਗੁਜਰਾਤ ਤੋਂ ਬੜੇ ਫੋਨ ਆ ਰਹੇ ਨੇ ਪਰ ਟਾਈਮ ਤਾਂ ਪੰਜਾਬ ਵਾਲਿਆਂ ਲਈ ਉੱਥੋਂ ਐਡੀ ਦੂਰ ਕਿਵੇਂ ਚਲੇ ਜਾਵਾਂ ਸਫ਼ਰ ਬੜਾ ਲੰਬਾ ਹੈ ਉੱਥੇ ਪੰਜਾਬੀ ਕਈਆਂ ਨੂੰ ਨਹੀਂ ਸਮਝ ਆਉਂਦੀ ਬਾਬਾ ਜੀ ਦੇ ਭਗਤ ਬੜੇ ਨੇ ਉੱਥੇ ਗੁਜਰਾਤ ਦੇ ਵਿੱਚ ਔਰ ਉਹਨਾਂ ਨੇ ਇਹ ਭਜਨ ਬੜਾ ਪਸੰਦ ਕਰਦੇ ਨੇ ਉੱਧਰ ਬੋਲ ਸੱਚੇ ਦਰਬਾਰ ਕੀ ਜੈਕਾਰਾ ਪਾਉਣਾ ਹਰੀ ਜੀ ਦਾ ਬੋਲ ਸੱਚੇ ਦਰਬਾਰ ਕੀ ਜੈ ਕਈ ਵਾਰ ਨਾ ਬੰਦਾ ਇੰਨੀ ਮਿਹਨਤ ਕਰਦਾ ਹੈ ਇੰਨੀ ਮਿਹਨਤ ਕਰਦਾ ਹੈ ਉਹਦਾ ਮੁੱਲ ਨਹੀਂ ਪੈਂਦਾ ਕਈ ਵਾਰੀ ਰੱਬ ਨੂੰ ਸੋਚਣ ਲੱਗਦਾ ਕਿ ਰੱਬ ਹੈ ਨਹੀਂ ਦੁਨੀਆ 'ਚ ਐਸੇ ਬਹੁਤ ਬੈਠੇ ਨੇ ਮੈਨੂੰ ਰੋਜ਼ ਮਿਲਦੇ ਨੇ ਰੋਜ਼ ਬ੍ਰਾਹਮਣ ਆ ਕੋਈ ਨਾ ਕੋਈ ਪੁੱਛਣਾ ਕਿ ਬਾਈ ਕੋਈ ਪੱਤਰੀ ਚੱਕ ਲੈਂਦਾ ਕੋਈ ਕੁਛ ਲਿਆਉਂਦਾ ਕੁਛ ਲਿਆਉਂਦਾ ਕਿ ਬਾਬਾ ਜੀ ਸਭ ਦੱਸੋ ਮੈਂ ਤਾਂ ਅਕਸਰ ਕਹਿੰਦਾ ਭਾਈ ਸਾਡੇ ਕੋਲ ਕੁਛ ਨਹੀਂ ਲੱਗ ਆਪਣੇ ਰੱਬ 'ਤੇ ਭਰੋਸਾ ਰੱਖਿਆ ਕਰੋ ਐਸੀ ਰਸਤਾ ਦਿਖਾ ਸਕਦੇ ਹਾਂ ਰੋਟੀਆਂ ਤੋਂ ਤੋੜ ਕੇ ਤੁਸੀਂ ਖਾਣੀਆਂ ਕਰਮ ਕਰੋਗੇ ਤਾਂ ਹੀ ਫਲ ਮਿਲੇਗਾ ਅਗਰ ਬੂਟਾ ਵੇਚੋਗੇ ਇਹਨਾਂ ਦੇ ਫਲ ਕਿਵੇਂ ਲੱਗਣਗੇ ਵੀ ਜੇ ਕਿਕਰਾਂ ਤੇ ਮੰਗੇ ਕੁਰਬਾਨੀਆਂ ਦੱਸੋ ਇਹੋ ਜਿਹੇ ਪਾਗਲਾਂ ਦੀਆਂ ਕੀ ਨੇ ਨਿਸ਼ਾਨੀਆਂ ਬੋਲ ਸੱਚੇ ਦਰਬਾਰ ਕੀ ਤੇ ਬਾਬਾ ਜੀ ਨੂੰ ਕਹਿੰਦਾ ਬਾਬਾ ਜੀ ਮੁਕੱਦਰਾਂ ਦਾ ਜੁਲਾ ਖੁੱਲ ਜੇ ਜੇ ਚਾਬੀ ਕੋਈ ਲਾ ਦੇਵੇ ਸੋਹਣਿਆਂ ਦੇ ਨਸੀਬਾਂ ਵਾਲੇ ਤਾਰਿਆਂ ਨੂੰ ਚੜ ਕੇ ਤੂੰ ਅਰਸ਼ੀ ਪੁੱਜਾ ਦੇਵੇ ਬਾਬਾ ਜੀ ਦੇ ਭਜਨ ਤੇ ਲਗਾਉਂਦਾ ਰਹੀ ਸੀ ਮੇਰਾ ਅਸਲੀ ਨਾਮ ਰਕੇਸ਼ ਰਾਧੇ ਤਾਂ ਬਾਬਾ ਜੀ ਦੇ ਬਾਲਾ ਜੀ ਦੇ ਮਾਤਾ ਜੀ ਦੇ ਤਾਰਿਆਂ ਨੂੰ ਬਹੁਤ ਕਰਦਾ ਬਹੁਤ ਨਜਾਇਜ਼ ਤਾਂ ਹੁਣ ਵੀ ਲਗਾਤਾਰ ਹੀ ਹੈ ਉਸ ਦਿਨ ਖਾਲੀ ਨਹੀਂ ਲੋਕ ਕਹਿੰਦੇ ਹੋਲੀਆਂ 'ਚ ਜਗਰਾਤੇ ਹੁੰਦੇ ਮੇਰੇ ਕੋਲ ਹੋਲੀਆਂ ਤੱਕ ਵੀ ਦੋ ਦੋ ਤਿੰਨ ਦਿਨ ਲਗਾਤਾਰ ਨੇ ਬੜੀ ਮਿਹਰਬਾਨੀ ਇਸ ਦੀ ਜਿੱਦਾਂ ਬਾਬਾ ਜੀ ਬਾਰੇ ਲਿਖਣਾ ਸ਼ੁਰੂ ਕੀਤਾ ਇੱਕੋ ਗੱਲ ਕਹੀ ਸੀ ਬਾਬਾ ਜੀ ਸਭ ਕੁਛ ਦੇ ਰੱਖਿਆ ਗੱਡੀਆਂ ਦੇ ਰੱਖੀਆਂ ਕੋਠੀਆਂ ਦੇ ਰੱਖੀਆਂ ਨੇ ਬਸ ਇੰਨੀ ਕੁ ਕਿਰਪਾ ਕਰਿਓ ਮੈਂ ਆਪਣੀ ਔਕਾਤ ਵਿੱਚ ਰਵਾਂ ਜਿਹੜਾ ਬੰਦਾ ਔਕਾਤ ਭੁੱਲ ਜਾਂਦਾ ਨਾ ਉਹ ਤੁਹਾਨੂੰ ਵੀ ਭੁੱਲ ਜਾਂਦਾ ਬਾਬਾ ਭੁੱਲਣ ਦਾ ਦਿੰਦਾ ਨਹੀਂ ਇਹ ਹੰਝੂ ਇਸ ਕਰਕੇ ਦਿਖ ਲਿਆਉਂਦੇ ਨੇ ਇਹਨੇ ਦਿੱਤਾ ਬਹੁਤ ਖੁਸ਼ ਹੈ ਇੱਕ ਟਾਈਮ ਸੀ ਕਮਰੇ ਵਿੱਚ ਪਲਸਤਰ ਵੀ ਨਹੀਂ ਸੀ ਹੈਗਾ ਮੈਂ ਆਪਣੀ ਘਰ ਦੀ ਦੱਸ ਰਿਹਾ ਕਿਸੇ ਨੇ ਦੱਸ ਗਿਆ ਕਿ ਬ੍ਰਾਹਮਣ ਨੇ ਵੀ ਇਹਨੂੰ ਸਾਈਕਲ ਦੇ ਦਿੱਤਾ ਪੁਰਾਣਾ ਸਾਈਕਲ 'ਤੇ ਜਾਣਾ ਔਰ ਅੱਜ ਐਸੇ ਹਾਲਾਤ ਨੇ ਗੱਡੀਆਂ ਨੇ ਹਰ ਇੱਕ ਚੀਜ਼ ਹੈ ਜਦੋਂ ਯਾਦ ਕਰਦੇ ਹੋ ਤੈਨੂੰ ਉਦੋਂ ਪਾਣੀ ਆ ਜਾਂਦਾ ਅੱਖਾਂ ਦੇ ਵਿੱਚ ਅਕਸਰ ਕਹਿੰਦਾ ਮੈਂ ਸ਼ਾਇਦ ਇਹ ਭੇਟ ਤੁਹਾਨੂੰ ਸਾਰਿਆਂ ਨੂੰ ਆਉਂਦੀ ਹੋਣੀ ਆ ਮੇਰੇ ਨਾਲ ਦੋਨੇ ਗੁਣ ਗਣਾ ਉਹ ਚੰਗਾ ਲੱਗੇਗਾ ਤੁਹਾਨੂੰ ਮਾਈਆਂ ਤੇਨੇ ਦਰੇ ਤੂੰ ਮੈਂ ਨੇਮਤਾਂ ਹਜ਼ਾਰਾਂ ਸ਼ੁਕਰ ਗੁਜ਼ਾਰਾ ਤੇਰਾ ਗੁਜ਼ਾਰਾ ਸ਼ੁਕਰ ਗੁਜ਼ਾਰਾ ਬੋਲੋ ਜਰਾ ਮਾਈਆਂ ਤੇਨੇ ਦਰੇ ਤੂੰ ਮੈਂ ਨੇਮਤਾਂ ਹਜ਼ਾਰਾਂ ਸ਼ੁਕਰ ਗੁਜ਼ਾਰਾ ਤੇਰਾ ਸੋਚੀਓ ਅਗਰ ਜ਼ਿੰਦਗੀ 'ਚ ਮਾਤਾ ਜੀ ਨੂੰ ਰਾਮ ਨੂੰ ਰਹੀਮ ਨੂੰ ਅੱਲਾ ਨੂੰ ਵਾਹਿਗੁਰੂ ਨੂੰ ਮੰਨਦੇ ਹੋ ਉਹਨਾਂ ਨੇ ਤੁਹਾਡੀ ਜ਼ਿੰਦਗੀ ਵਿੱਚ ਇੱਕ ਦਖਲ ਦੇ ਕੇ ਤੁਹਾਡੀ ਸਹਾਇਤਾ ਕੀਤੀ ਹੈ ਤਾਂ ਇਹ ਲੈਣਾ ਉਹਨਾਂ ਨੂੰ ਯਾਦ ਕਰਕੇ ਕਹੀਓ ਪਰ ਮਿਲ ਕੇ ਕਹਿਣੇ ਚੰਗੇ ਵੇਲੇ ਸੁਣ ਲਈਆਂ ਸਾਡੀਆਂ ਪੁਕਾਰਾਂ
ਜੋ ਦੇਖੂ ਤੇਰੇ ਸਿਵਾ ਸਪਨਾ ਕਿਸੇ ਮੈਂ ਪੇਟ ਗਾਈ ਸੀ ਪਿੱਛੇ ਦੇ ਮੇਰਾ ਯਾਰ ਖੜਾ ਬੜੀ ਦੇਰ ਤੋਂ ਮੇਰਾ ਸਾਥੀ ਹੈ ਮਨੀ ਨਈਅਰ ਜੀ ਸਿੱਧਨਾ ਤੇ ਸੇਵਾਦਾਰ ਇਹਨਾਂ ਨੇ ਰਿਕਾਰਡ ਕਰਕੇ ਚੈਨਲ ਤੇ ਪਾਤੀ ਮੇਰੇ ਚੰਮ ਦੀਆਂ ਜੁੱਤੀਆਂ ਬਣਾ ਦਿਓ ਮੇਰੇ ਪੌਣਾ ਹਾਰੀ ਦੇ ਪੈਰਾਂ ਵਿੱਚ ਪਾ ਦਿਓ ਧਰਮ ਧਰਮ ਨਾ ਕਰਿਓ ਕੋਈ ਇੰਨਾ ਕਰਮ ਕਮਾ ਦਿਓ ਮੇਰੀ ਬਰਸੀ ਵਾਲੇ ਦਿਨ ਮੇਰੇ ਜੋਗੀ ਦੀ ਚੌਕੀ ਰਾਹ ਦਿਓ ਮੇਰੇ ਮੱਥੇ ਉੱਤੇ ਧੂਣੇ ਦਾ ਟਿੱਕਾ ਲਾ ਦਿਓ ਮੇਰੇ ਚੰਮ ਦੀਆਂ ਸੁਣਾਉਂਦਾ ਜੀ ਮਾਹੌਲ ਬਣਿਆ ਹੋਇਆ ਸੁਣੋ ਜ਼ਰਾ ਕਿ ਲਭੋ ਲਭੋ ਬੇਹਰ ਗੜੀ ਅੱਜ ਮੈਂ ਤੂੰ ਸਾਰਾ ਗਿਆ ਤੇਰਾ ਨਾਮ ਉਸ ਵਕਤ ਮੇਰੇ ਕਾਮ ਆ ਜਾਏ ਝੁਕਾ ਹੋ ਸਰ ਤੇਰੇ ਰਾਧੇ ਕਾ ਤੇਰੇ ਕਦਮੋਂ ਮੇਂ ਉਸੀ ਵਕਤ ਮੇਰੀ ਮੌਤ ਕਾ ਪੈਗਾਮ ਸੱਚਾਈ ਹੈ ਸਰਕਾਰ ਮੈਨੂੰ ਕਿਸੇ ਦਾ ਨਹੀਂ ਪਤਾ ਮੇਰਾ ਆਪਣਾ ਪਤਾ ਹੈ ਜਿੱਦਣ ਮੈਂ ਮਰਨਾ ਨਾ ਜਗਰਾਤੇ 'ਚ ਹੀ ਹੋਊਂਗਾ ਔਰ ਕਿਤੇ ਨਹੀਂ ਮਿਲਣਾ ਮੈਂ ਸੱਚਾਈ ਹੈ ਜਾਣਾ ਸਭ ਨੇ ਹੈ ਆਇਆ ਸੋ ਜਾਏਗਾ ਰਾਧਾ ਰੰਗ ਫਕੀਰ ਕੋਈ ਸਵਾਰੀ ਕਰ ਚਲਾ ਕੋਈ ਗਿਆ ਬੰਦਾ ਜੰਜੀਰ ਕਿਸ ਨੂੰ ਦਫਨਾ ਦਿੱਤਾ ਜਾਂਦਾ ਕਿਸ ਨੂੰ ਜਲਾ ਦਿੱਤਾ ਜਾਂਦਾ ਕਿਸ ਨੂੰ ਬਹਾ ਦਿੱਤਾ ਜਾਂਦਾ ਜਾਣਾ ਸਾਰਿਆਂ ਨੇ ਸੱਜ ਧੱਜ ਕੇ ਜਿਸ ਦਿਨ ਮੌਤ ਕੀ ਸ਼ਹਿਜਾਦੀ ਆਏਗੀ ਨਾ ਸੋਨਾ ਕਾਮ ਆਏਗਾ ਨਾ ਆਖੇ ਬੰਦ ਕਰੂ ਤੋ ਸਪਨਾ ਤੁਮਹਾਰਾ ਹੋ ਆਖੇ ਖੋਲੂ ਤੋ ਚਿਹਰਾ ਤੁਮਹਾਰਾ ਹੋ ਮਰ ਵੀ ਜਾਊ ਤੋ ਕੋਈ ਗਮ ਨਹੀਂ ਹੈ ਤਮੰਨਾ ਹੈ ਤੇਰੇ ਰਾਧੇ ਕੀ ਬਸ ਮੇਰੇ ਕਫਨ ਕੇ ਜਗ੍ਹਾ ਤੋ ਪੱਟਾ ਤੁਮਹਾਰਾ ਹੋ ਬਹੁਤ ਬੜਾ ਪਿਆਰਾ ਸ਼ਬਦ ਹੈ ਅਗਰ ਚੰਗਾ ਲੱਗਿਆ ਮੇਰਾ ਸ਼ੇਅਰ ਜ਼ਰੂਰ ਕਰੀਓ ਕਿਉਂਕਿ ਇਹ ਕਰਮ ਕਰ ਲਈ ਨਾ ਰਿਸ਼ੀ ਮੁਨੀ ਦਰੋਣਾ ਸਾਲ ਤਪੱਸਿਆ ਕਰ ਦਿੰਦਾ ਕਿ ਜਾਂਦੇ ਨੇ ਪਰ ਐਂਡ ਤੇ ਮੂੰਹ ਚੋਂ ਰਾਮ ਨਾਮ ਨਹੀਂ ਨਿਕਲਦਾ ਸੰਤ ਲੋਕ ਕਿਉਂ ਕਹਿੰਦੇ ਨੇ ਭਾਈ ਮਾਲਾ ਘੁਮਾਇਆ ਕਰ ਆਦਤ ਬਣ ਜਾਂਦੀ ਹੈ ਨਾ ਜਦੋਂ ਆਦਤ ਬਣ ਜਾਂਦੀ ਆ ਮਰਦੇ ਹੋਏ ਵੀ ਬੰਦਾ ਫਿਰ ਉਹਨੂੰ ਯਾਦ ਤਾਂ ਮਿਲ ਕੇ ਮੇਰੇ ਨਾਲ ਸ਼ੇਅਰ ਕਰੀਓ ਮੇਰੇ ਜੰਮਦੀਆਂ ਜੁੱਤੀਆਂ ਬਣਾ ਦਿਓ ਮੇਰੇ ਜੰਮਦੀਆਂ ਜੁੱਤੀਆਂ ਬਣਾ ਜੋ ਸੁਖ ਜੋਗੀ ਸੇਵਾ ਵੇ ਜੋ ਸੁਖ ਜੋਗੀ ਸੇਵਾ
جو کی پونا ہاری رتن دے گھر نہیں سی آندا کدے رام کوشلیا دے گھر نہیں سی آندا کدے شام چشودا دے گھر نہیں سی آندا پوری ہے سارا کچھ سورگ پوری ہے سرکار اوتھے کچھ نہیں ہے گا اگر اوتھے ہوندا پھر پوری کی کرنا ہوندے سی لبن ہوندے نے اور مل کے کہندا میرے چمدیاں جُتیاں بنا دیو اپنا بنا لے بولیا کرو تے اپنا بنا لے بولیا کرو تے اپنا بنا لے بولیا ہاتھ پر کرو پھر لمبے لمبے
ਤੁਹਾਡੀਆਂ ਹਾਜ਼ਰੀਆਂ ਲਵਾਈਏ ਨੱਚੇ ਨਾ ਕਰਿਓ ਮੁਕੱਦਰਾਂ ਦਾ ਜਿੰਦਰਾ ਖੁੱਲ ਜੇ ਜੇ ਚਾਬੀ ਕੋਈ ਨਾ ਲਵੇ ਜੋਗੀਆਂ Ah,
कोई पास रहता है कोई दूर रहता है इस दिल में कोई ना कोई जरूर रहता है जब से आया हूं तेरे शरण में जोगीनाथ एक हल्का हल्का सरूर रहता है रोक लो पानी को मिनट दिलाती चलो को नहीं पहला कर लो भाई ਜਿੰਨੀਆਂ ਸਾਡੀਆਂ ਕੁੜੀਆਂ ਬੈਠੀਆਂ ਆਪਣੇ ਸਿਰ ਤੇ ਜਾਗੋ ਚੱਕ ਕੇ ਫੋਟੋ ਕਰ ਲਈਏ ਮੌਕੇ ਰੋਜ਼ ਰੋਜ਼ ਨਹੀਂ ਮਿਲਦੇ ਬਾਬਾ ਜੀ ਦੀ ਜਾਗੋ ਹਰ ਕਿਸੇ ਨੇ ਚੱਕਣੀ ਨਹੀਂ ਮਿਲਦੀ ਪਰ ਮਿਲ ਕੇ ਕਹਿਣੇ ਆ ਬਾਬੇ ਦਾ ਨਾ ਪਤਿਆਲਾ ਭਾਈ ਹੁਣ ਜਾਗੋ ਆਈਏ ਕਦੇ ਆਇਆ
ਲਾਲ ਪੋਣਾ ਮੇਰੇ ਬਾਬਾ ਜੀ ਦਾ ਮੇਰਾ ਦੇਖੋ ਕਿੰਨਾ ਸੋਹਣਾ ਮੇਰੇ ਜੋਗੀ ਜੀ ਦਾ ਦੌਰਾ ਦੇਖੋ ਕਿੰਨਾ ਸੋਹਣਾ ਕਾਹੋ ਨੇ ਮੇਰੇ ਜੋਗੀ ਨੇ ਆਉਣਾ ਕਾਹੋ ਨੇ
तो दे
ها
ਭਜਨ ਦੀ ਕਹਾਣੀ ਕੁਛ ਐਸੀ ਹੈ ਮੈਂ ਨਾਰਮਲੀ ਰਿਕਾਰਡਿੰਗ ਕਰਕੇ ਪਾਇਆ ਹੈ ਭਜਨ ਔਰ ਮੈਨੂੰ ਨਹੀਂ ਪਤਾ ਕਿੱਥੇ ਕਿੱਥੇ ਤੱਕ ਜਾ ਕੇ ਸੁਣਿਆ ਜਾ ਚੁੱਕਿਆ ਭਜਨ ਹੋ ਮੇਰਾ ਮਾਨਣਾ ਤੋਂ ਜੋਗੀ ਆਵੇ ਧੋਣੀ ਲੋਕੀ ਮੈਨੂੰ ਬਾਬਾ ਜੀ ਤੁਸੀਂ ਹਰ ਵਾਰ ਇੱਜ਼ਤ ਰੱਖਦੇ ਹੋ ਇਸ ਵਾਰ ਵੀ ਰੱਖੀ ਹੈ ਔਰ ਇਸੇ ਤਰ੍ਹਾਂ ਹੀ ਰੱਖਦੇ ਰਹਿਣਾ ਜਦੋਂ ਤੱਕ ਜ਼ਿੰਦਗੀ ਹੈ ਸਹੀ ਹੈ ਜਾਂ ਗਲਤ ਮੁਝੇ ਤੁਮਨੇ ਜੋਗੀ ਬਹੁਤ ਕੁਛ ਦਿਆ ਹੈ ਤੇਰਾ ਸ਼ੁਕਰੀਆ ਹੈ ਤੇਰਾ ਸ਼ੁਕਰੀਆ ਸਭ ਤੋਂ ਵੱਡੀ ਗੱਲ ਹੈ ਲਾਇਕ ਔਲਾਦ ਮਿਲਦੀ ਕੁੜੀਆਂ ਨੇ ਗਾਇਆ ਦਿਲ ਖੁਸ਼ ਹੋ ਗਿਆ ਬੱਚਿਆਂ ਨੂੰ ਫੋਨਾਂ ਤੋਂ ਫੁਰਸਤ ਨਹੀਂ ਮਿਲਦੀ ਉਹਨੇ ਗਾ ਕੇ ਗਈ ਇਹ ਸੰਸਕਾਰ ਪਰਿਵਾਰਾਂ 'ਚ ਝਲਕਦੇ ਨਹੀਂ ਇਹ ਔਲਾਦ ਦੀ ਹੈ ਜਾਇਦਾਦ ਦੀ ਹੈ ਮੁਸੀਬਤ ਮੇਂ ਹਰ ਵਕਤ ਇਮਦਾਦ ਕੀ ਹੈ ਤੇਰਾ ਹੀ ਦਿਆ ਮੈਨੇ ਖਾਇਆ ਪਿਆ ਹੈ ਤੇਰਾ ਹੀ ਦਿਆ ਹੈ ਖਾਇਆ ਪਿਆ ਹੈ ਤੇਰਾ ਸ਼ੁਕਰੀਆ ਹੈ ਤੇਰਾ ਜਿਹੜਾ ਕਦੇ ਆਪਣੀ ਰੋਟੀ ਨੂੰ ਤਰਸਦਾ ਸੀ ਉਹਦੇ ਘਰ ਅੱਜ ਲੰਗਰ ਚੱਲੀ ਜਾਂਦੇ ਨੇ ਤਿੰਨ ਤਿੰਨ ਚਾਰ ਚਾਰ ਸਬਜ਼ੀਆਂ ਨਾਲ ਉਹਦੀ ਮਿਹਰਬਾਨੀ ਤਾਂ ਹੋਰ ਕੀ ਹੈ ਜੀ ਨਹੀਂ ਨਹੀਂ ਕਹਿਣ ਦਾ ਮਤਲਬ ਉਹਦੀ ਮਿਹਰ ਨਹੀਂ ਤਾਂ ਹੋਰ ਕੀ ਹੈ ਅਸੀਂ ਉਹਦੇ ਲੰਗਰ ਨੂੰ ਤੱਕਦੇ ਅੱਜ ਸਾਡੇ ਘਰ ਲੰਗਰ ਚੱਲਣ ਡਿਆ ਉਹਦੀ ਮਿਹਰਬਾਨੀਆਂ ਨੇ ਮੈਂ ਅਕਸਰ ਕਹਿੰਦਾ ਜੀ ਮੇਰਾ ਆਪ ਕੀ ਕਿਰਪਾ ਸੇ ਸਭ ਕਾਮ ਹੋ ਰਹਾ ਹੈ ਜਰਤਾ ਹੈ ਮੇਰਾ ਜੋਗੀ ਔਰ ਮੇਰਾ ਉਹਦਾ ਨਾਮ ਕਿਤੇ ਨਹੀਂ ਆਉਂਦਾ ਅੱਜ ਕੀਰਤਨ ਕਿਹਨੇ ਕੀਤਾ ਬਾਬਾ ਜੀ ਨੇ ਕਰਵਾਇਆ ਕਿਹਨੇ ਬਾਬਾ ਜੀ ਨੇ ਨਾਮ ਕਿਹਦਾ ਆ ਗਿਆ ਭਾਈ ਨਈਅਰ ਫੈਮਿਲੀ ਨੇ ਕਰਵਾਇਆ ਸਹੀ ਹੈ ਨਾ ਨਾਮ ਤਾਂ ਤੁਹਾਡਾ ਲਿੱਤਾ ਜਾਵੇਗਾ ਹੁਣ ਸੱਚੇ ਦਰਬਾਰ ਕੀ ਮੇਰਾ ਹੀ ਨਹੀਂ ਤੂੰ ਸਭ ਕਾ ਹੈ ਦਾਤਾ ਸਭੀ ਕੋ ਸਭੀ ਕੁਛ ਦੇਤਾ ਦਿਲਾ ਤੁਮੀ ਨੇ ਤੋ ਜੀਨੇ ਕੇ ਕਾਬਿਲ ਕੀਆ ਹੈ ਤੁਮੀ ਨੇ ਤੋ ਜੀਨੇ ਕੇ ਕਾਬਿਲ ਕੀਆ ਹੈ ਤੇਰਾ ਸ਼ੁਕਰੀਆ ਹੈ ਤੇਰਾ ਸ਼ੁਕਰੀਆ ਹੈ ਬਾਬਾ ਜੀ ਹੁਣ ਸਾਡੇ ਘਰੇ ਆ ਗਏ ਇੱਥੇ ਰਹੀਓ ਜਾਈਓ ਨਾ ਬੋਲ ਸੱਚੇ ਦਰਬਾਰ ਕੀ ਐਵੀਂ ਗੁਫਾ ਬਣਾ ਲਓ ਆਪਣੀ ਮਿਲ ਕੇ ਕਹਿੰਦੇ ਜੈ ਕਾਰਾ ਪੋਣਾ ਹਰੀ ਜੀ ਦਾ ਉਹ ਮੇਰਾ ਮਾਨ ਨਾ ਤੂੰ ਜੋਗੀ ਆਵੇ ਤੋੜੀ ਲੋਕੀ ਮੈਨੂੰ ਤੇਰਾ ਆਖਦੇ ਓ ਮੇਰਾ
ਤੇਰੇ ਕਰਕੇ ਆ
मैं जो कुछ भी हां जो किया सब तेरे करके ਬਟੂ ਆਪਣਾ ਤੀਸਰੇ ਪੰਜਵੇਂ ਨੰਬਰ
بابا جی نو کہنا تیری کرپا نال زندگی کٹ دی عیش دی تیری کرپا نال زندگی کٹ دی عیش دی ہوے نہ کمی کدی نہیں بٹوے نو کیش دی او بھی نہیں خالی ہوندا اے بھی نہیں خالی ہوندا اے پتہ نہیں کتھوں آئی جاندے نے او کمکریے پا کے پائی جاندے لٹائی جاندے نے اور میری کہنا ہے ہوے نہ کمی کدی نہیں بٹوے نو کیش دی
ਦਿਲਦਾਰੀ ਰੱਖੀ ਕੈਮ ਜੋਗਿਆ ਕੱਟ ਤਾਂ ਕਿ ਦੁਨੀਆ ਦੇ ਮਹਿਮ ਜੋਗਿਆ ਮੇਰੇ ਦੀ ਨਜ਼ਰ ਰੱਖੀ ਕੈਮ ਜੋਗਿਆ ਕੱਟ ਤਾਂ ਕਿ ਦੁਨੀਆ ਦੇ ਬੋਲੋ ਕੈਮ ਜੋਗਿਆ ਵੇਖ
ਨਾਥ ਕਿਹੜੇ ਵੇਲੇ ਆਵੇਗਾ ਕਦੋਂ ਮੈਨੂੰ ਪਾਰ ਲਗਾਵੇਗਾ ਜੈ ਕਰ ਪੁਣ ਹਰੀ ਜੀ ਦਾ ਹੋਰ ਸੱਚੇ ਦਰਬਾਰ ਕੀ ਜੈ ਕਰ ਰਤਨੋਂ ਦੇ ਪਾਲੀ ਦਾ ਸੱਚੇ ਦਰਬਾਰ ਕੀ ਤਾਂ ਮਿਲ ਕੇ ਕਹਿਣੇ ਨਾਥ ਕਿਹੜੇ ਵੇਲੇ ਆਵੇਗਾ ਕਦੋਂ ਮੈਨੂੰ ਪਾਰ ਲਗਾਵੇਗਾ
ਮੇਰੇ ਸਿੰਘਿਆਂ ਵਾਲੇ
ਜੀ ਦਾ ਪ੍ਰਸ਼ਾਦ ਵੀ ਆ ਗਿਆ ਹੈ ਆਓ ਅਰਦਾਸਾਂ ਕਰੀਏ ਸਰਕਾਰ ਨੂੰ ਜਿਸ ਮਨੋਕਾਮਨਾ ਦੇ ਨਾਲ ਜਿਸ ਭਾਵਨਾ ਦੇ ਨਾਲ ਨਿਹਰ ਪਰਿਵਾਰ ਨੇ ਤੁਹਾਡੀ ਜੋਤ ਜਗਾਈ ਹੈ ਤੁਹਾਡਾ ਧੂਆਂ ਲਾਇਆ ਤੁਹਾਡਾ ਰੋਡ ਬਣਾਇਆ ਤੁਹਾਨੂੰ ਦੁੱਧ ਦਾ ਪ੍ਰਸ਼ਾਦ ਲਵਾਇਆ ਹੈ ਬਾਬਾ ਜੀ ਰੁੱਖਾਂ ਵਿੱਚ ਸਭ ਕਬੂਲ ਕਰਿਓ ਅਰਦਾਸ ਨੂੰ ਤੂੰ ਨਾ ਤੇਰੇ ਨਾਮ ਦਾ ਤੂੰ ਨਾ ਤੇਰੇ
We'll be right back.
لائن بنا کے سر ٹک کے ایک بینتی ہے جی آرتی کسی نے نہ پہلا لین دی کوشش نہیں کرنی پہلا آرتی بابا جی نو دتی جاوے ساڈے تے کمی ہے جی اسی آرتی کرتے ہوئے نہ ہاتھ پہلا کماں لگدے نہیں ادوت اوپر او نہیں کرنا چاہیے کیونکہ آرتی دوشت ہو جاندی ہے کرن دے لائق نہیں رہندی تے آو بڑے پیار نال بابا جی دی آرتیاں کرنیاں نے جے کارا پونا ہری جی دا جے کارا رتن دے پالی دا جے کارا غفاں دے واسی دا جے کارا سونیاں سونیاں جٹاواں والے دا سچے دربار کی جے تو مل گئی Oh, yeah.